ਹਾਂਜੀ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ ਮੈਂ ਤੁਹਾਡਾ ਆਪਣਾ ਧਮਾਨ ਬੁਲਟ ਰੋਪੜ ਰਾਣਾ ਜੀ ਆਪਣੇ ਕੋਲ ਲੈ ਕੇ ਆਏ ਜੀ ਮੋਟਰਸਾਈਕਲ 2016 ਮਾਡਲ। ਸੋ ਮੋਟਰਸਾਈਕਲ ਖੜੇ ਨੂੰ ਕਾਫੀ ਟਾਈਮ ਹੋ ਗਿਆ ਸੀਗਾ ਜਿੱਦਾਂ, ਤੇ ਹਦਾਇਤੀ ਘੋੜਾ ਭਾਈ ਨੂੰ ਬਹੁਤ ਟਾਈਮ ਤੋਂ ਜਿੱਦਾਂ ਸੀਗਾ ਮੋਟਰਸਾਈਕਲ ਦੀ ਜਿਹੜੀ ਸੀਗੀ ਸਾਊਂਡ ਦੀ ਪ੍ਰੋਬਲਮ ਆ ਰਹੀ ਸੀਗੀ ਤੇ ਮੋਟਰਸਾਈਕਲ ਬਲੋ ਮਾਰ ਰਿਹਾ ਸੀਗਾ। ਤੋ ਵੀਰਾ ਲੈ ਕੇ ਆਇਆ ਜੀ, ਤੇ ਜਲਦੀ ਵੀਰੇ ਨੂੰ ਬਣਾ ਕੇ ਦੇਵਾਂਗੇ ਜੀ ਬੁਲਬੁਲ ਦਾ ਬੱਚਾ। ਤੇ ਤੁਹਾਨੂੰ ਨੈਕਸਟ ਵੀਡੀਓ 'ਚ ਦਿਖਾਵਾਂਗੇ ਜੀ ਸਾਊਂਡ ਦੀ ਸਰਜਰੀ ਕਰਨ ਤੋਂ ਬਾਅਦ ਇਹਦੀ ਆਵਾਜ਼ ਮੋਟਰਸਾਈਕਲ ਦੀ ਜਿਹੜੀ ਲੀਕੇਜ ਹੈ ਬਹੁਤ ਜ਼ਿਆਦਾ ਹੈ। ਸੋ ਸਸਪੈਂਸ਼ਨ ਕੰਪਲੀਟ ਕਰਾਂਗੇ ਜੀ ਮੋਟਰਸਾਈਕਲ ਦੀ, ਸਾਊਂਡ ਦੀ ਸਰਜਰੀ ਕਰਾਂਗੇ ਤੇ ਮੋਟਰਸਾਈਕਲ ਦੇ ਹਾਲਾਤ ਕਾਫੀ ਜ਼ਿਆਦਾ ਖ਼ਰਾਬ ਨੇ। ਸੋ ਜਲਦੀ ਨਵੀਂ ਆਵਾਜ਼ ਦੇ ਨਾਲ ਲੈ ਕੇ ਕਰਾਉਂਦੇ ਤੁਹਾਨੂੰ ਚੈੱਕ ਬਣਾ ਕੇ ਨਵਾਂ ਬੁਲਬੁਲ ਦਾ ਬੱਚਾ, ਤੇ ਮੋਟਰਸਾਈਕਲ ਦੀ ਜਿਹੜੀ ਹੈ ਇੰਜਨ ਦੀ ਕੰਡੀਸ਼ਨ ਤੁਹਾਨੂੰ ਕਰਾਵਾਂਗੇ ਜੀ।